ਨਿਊਜ਼ੀਲੈਂਡ ਸਟੱਡੀ ਵੀਜ਼ਾ ਦੀ ਗੱਲ ਕਰਨ ਜਾ ਰਹੇ ਹਾਂ। ਸੋ ਬਹੁਤ ਅੱਛਾ ਵੀਜ਼ਾ ਦਾ ਸਕਸੈਸ ਰੇਟ ਅਸੀਂ ਦੇਖ ਰਹੇ ਹਾਂ, ਔਰ ਕਿਸ ਤਰ੍ਹਾਂ ਦੀ ਪ੍ਰੋਫਾਈਲਸ ਇਸ ਉੱਪਰ ਅਸੀਂ ਗੱਲ ਜ਼ਰੂਰ ਕਰਾਂਗੇ ਉਹ ਸਾਰੇ ਸਟੂਡੈਂਟ ਜਿਨ੍ਹਾਂ ਨੇ ਟਾਈਮਲੀ ਸਹੀ ਡਿਸੀਜ਼ਨ ਲਿਆ, ਕਿਉਂਕਿ ਅਸੀਂ ਬਹੁਤ ਜਗ੍ਹਾਵਾਂ 'ਤੇ ਅਗਰ ਦੇਖੀਏ ਕਈਆਂ ਦਾ ਆਸਟ੍ਰੇਲੀਆ ਨਹੀਂ ਬਣ ਪਾ ਰਿਹਾ, ਕੈਨੇਡਾ ਵਿੱਚ ਵੀ ਜਿਸ ਤਰ੍ਹਾਂ ਦਾ ਥੋੜ੍ਹਾ ਟ੍ਰੈਂਡ ਚੱਲ ਰਿਹਾ, ਚਿੰਤਾ ਵਿੱਚ ਪੇਰੈਂਟਸ ਜਾਂ ਸਟੂਡੈਂਟ ਨਜ਼ਰ ਆ ਰਹੇ ਨੇ, ਤਾਂ ਉੱਥੇ ਜਦੋਂ ਜਿਨ੍ਹਾਂ ਸਟੂਡੈਂਟਸ ਨੇ ਟਾਈਮਲੀ ਨਿਊਜ਼ੀਲੈਂਡ ਵਿੱਚ ਫਾਈਲ ਲਗਾਈ ਸੀ, ਚੰਗਾ ਸਕਸੈਸ ਰੇਟ, ਉਹਨਾਂ ਨੂੰ ਟਾਈਮਲੀ ਵੀਜ਼ਾ ਮਿਲ ਚੁੱਕਿਆ, ਸੋ ਤੁਸੀਂ ਵੀ ਫਾਇਦਾ ਲੈ ਸਕਦੇ ਹੋ। ਕੀ ਕੀ ਤੁਹਾਨੂੰ ਚੰਗੀਆਂ ਆਪਸ਼ਨਸ ਮਿਲਣ ਵਾਲੀਆਂ ਨੇ ਜਦ ਤੁਸੀਂ ਨਿਊਜ਼ੀਲੈਂਡ ਸਟੱਡੀ ਵੀਜ਼ਾ ਲਗਾਉਣ ਬਾਰੇ ਸੋਚਦੇ ਹੋ ਜਾਂ ਅਪਲਾਈ ਕਰਨ ਲੱਗੇ ਹੋ? ਇਨਟੇਕ ਬਾਰੇ ਵੀ ਆਪਾਂ ਗੱਲ ਜ਼ਰੂਰ ਕਰਨੀ ਹੈ ਕਿ ਕਦੋਂ ਹੁਣ ਤੁਸੀਂ ਨੇੜੇ ਦਾ ਕਿਹੜਾ ਇਨਟੇਕ ਹੈ ਜਿਹਦੇ ਲਈ ਫਟਾਫਟ ਅਪਲਾਈ ਕਰ ਲਓ, ਚੰਗੇ ਕੋਰਸਿਸ ਤੁਹਾਨੂੰ ਮਿਲ ਸਕਣ, ਚੰਗੀਆਂ ਆਪਸ਼ਨਸ ਇਸ ਵਿੱਚ ਤੁਹਾਨੂੰ ਮਿਲ ਸਕਣ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ, ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਔਫ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਮੈਮ, ਅੱਜ ਦੇ ਆਪਾਂ ਟ੍ਰੈਂਡ ਦੀ ਗੱਲ ਕਰੀਏ ਤਾਂ ਨਿਊਜ਼ੀਲੈਂਡ ਸਟੱਡੀ ਵੀਜ਼ਾ ਬਹੁਤ ਚੰਗਾ ਵੀਜ਼ਾ ਸਕਸੈਸ ਰੇਟ ਵੀ ਦੇਖਿਆ ਜਾ ਰਿਹਾ, ਤਾਂ ਮੈਂ ਜ਼ਰੂਰ ਚਾਹੂੰਗੀ ਕਿ ਸਟੂਡੈਂਟਸ ਨੂੰ ਤੁਸੀਂ ਗਾਈਡ ਜ਼ਰੂਰ ਕਰੋ ਔਰ ਦੱਸੋ ਕਿਸ ਤਰ੍ਹਾਂ ਦੀ ਪ੍ਰੋਫਾਈਲਸ ਔਰ ਕਿੰਨਾ ਟਾਈਮ ਪਹਿਲਾਂ ਲਗਾਇਆ ਜਾਣਾ ਫਾਈਲ ਨੂੰ, ਔਰ ਸਪੈਸ਼ਲੀ ਕੋਰਸਿਸ ਦੀ ਆਪਾਂ ਗੱਲ ਕਰੀਏ ਨਿਊਜ਼ੀਲੈਂਡ ਸਟੱਡੀ ਵੀਜ਼ਾ ਦੇ ਲਈ ਕਿਸ ਕਿਸ ਤਰ੍ਹਾਂ ਦੇ ਚੰਗੇ ਆਪਸ਼ਨਸ ਨੇ, ਤਾਂ ਕਿ ਸਟੂਡੈਂਟਸ ਉਹਨਾਂ ਚੀਜ਼ਾਂ ਨੂੰ ਸਮਝਦੇ ਹੋਏ ਉਹਨਾਂ ਚੰਗੇ ਕੋਰਸਿਸ ਦੇ ਨਾਲ ਜਾਣ, ਔਰ ਕਿੰਨਾ ਖਾਸ ਰਹਿੰਦਾ ਹੈ ਨਿਊਜ਼ੀਲੈਂਡ ਜਦੋਂ ਆਪਾਂ ਅਗਰ ਅਪਲਾਈ ਕਰਨ ਬਾਰੇ ਸੋਚ ਰਹੇ ਹਾਂ ਤਾਂ ਕੋਰਸ ਦੇ ਉੱਪਰ ਫੋਕਸ ਕਰਨਾ? ਹਰਜੋਤ, ਇੱਦਾਂ ਹੈ ਕਿ ਨਿਊਜ਼ੀਲੈਂਡ ਅੰਬੈਸੀ ਨੇ ਇਸ ਟਾਈਮ ਵੀਜ਼ੇ ਖੁੱਲ੍ਹੇ ਦੇਣੇ ਸ਼ੁਰੂ ਕਰਤੇ, ਜਿੱਦਾਂ ਪਹਿਲੇ ਥੋੜ੍ਹੇ ਆ ਵੀ ਰਹੇ ਸੀ, ਨਹੀਂ ਵੀ ਆ ਰਹੇ ਸੀ, ਇਸ ਟਾਈਮ ਵੀਜ਼ਾ ਸਕਸੈਸ ਰੇਟ ਬਹੁਤ ਅੱਛਾ ਹੈ। ਬਟ ਇੱਕ ਅਪਡੇਸ਼ਨ ਹੈ, ਉਹ ਇਹ ਹੈ ਕਿ ਨਿਊਜ਼ੀਲੈਂਡ ਹਾਈ ਕਮਿਸ਼ਨ ਦੀ ਜਿਹੜੀ ਫੀਸ, ਅੰਬੈਸੀ ਫੀਸ ਹੈ, ਉਹ 750 ਨਿਊਜ਼ੀਲੈਂਡ ਡਾਲਰ ਹੋ ਗਈ ਹੈ, ਥੋੜ੍ਹੀ ਜਿਹੀ ਵੱਧ ਗਈ ਹੈ ਪਹਿਲਾਂ ਤੋਂ, ਉਹ ਬੱਚੇ ਜ਼ਰੂਰ ਧਿਆਨ ਰੱਖਣ। ਹੁਣ ਜੇ ਤੁਸੀਂ ਕੋਰਸਿਸ ਦੀ ਗੱਲ ਕਰੋ ਜਾਂ ਇਨਟੇਕਸ ਦੀ, ਇਨਟੇਕ ਜਿਹੜਾ ਇਸ ਟਾਈਮ ਸੈਪਟੈਂਬਰ ਚੱਲ ਰਿਹਾ, ਅਗਲੇ ਮਹੀਨੇ ਮਤਲਬ ਡੇਢ ਕੁ ਮਹੀਨਾ ਹੈ, ਅਜੇ ਬੱਚੇ ਅਪਲਾਈ ਕਰ ਸਕਦੇ ਇਸ ਇਨਟੇਕ ਵਾਸਤੇ, ਅਦਰਵਾਈਜ਼ ਜੈਨ ਫੈਬ ਇਨਟੇਕ ਜਿਹੜਾ ਇਹਨਾਂ ਦਾ ਹੈ, ਔਰ ਇਹ ਸਾਰੇ ਹੀ ਮੇਜ਼ਰ ਇਨਟੇਕ ਹੈ। ਨਿਊਜ਼ੀਲੈਂਡ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਕਿਸੇ ਸਟੂਡੈਂਟ ਨੂੰ ਬੈਨੀਫਿਟ ਹੈ ਉਹ ਕੀ ਹੈ ਕਿ ਜਿਹੜੀ ਫੀਸ ਦੇਣੀ ਹੈ ਕਾਲਜ ਦੀ, ਉਹ ਵੀਜ਼ਾ ਦੇ ਬਾਅਦ ਦੇਣੀ ਹੈ। ਪਹਿਲੇ ਖਾਲੀ ਤੁਸੀਂ ਅੰਬੈਸੀ ਫੀਸ ਦੇਣੀ ਹੈ, ਪੀ ਸੀ ਸੀ ਕਰਾਉਣਾ ਹੈ ਔਰ ਮੈਡੀਕਲ ਕਰਾਉਣਾ, ਔਰ ਤੁਸੀਂ ਵੀਜ਼ਾ ਫਾਈਲ ਲਗਾ ਸਕਦੇ ਹੋ। ਮੈਡੀਕਲ ਪੀ ਸੀ ਸੀ ਵਿੱਚ ਕੋਈ ਲੰਬਾ ਚੌੜਾ ਖਰਚਾ ਨਹੀਂ ਹੈ, ਐਂਡ ਅੰਬੈਸੀ ਫੀਸ ਦੇਣੀ ਹੈ ਜਿਹੜੀ $750 ਮੈਂ ਦੱਸੀ ਹੈ, ਔਰ ਤੁਸੀਂ ਸਿੱਧੇ ਵੀਜ਼ਾ ਫਾਈਲ ਲਾ ਸਕਦੇ ਹੋ। ਇਹ ਜ਼ਰੂਰ ਹੈ ਕਿ ਜਿਹੜੀ 1 ਈਅਰ ਫੀਸ ਹੈ ਔਰ 1 ਈਅਰ ਲਿਵਿੰਗ ਐਕਸਪੈਂਸਿਸ, ਇਹ ਤੁਸੀਂ ਜਿਹੜੇ 6 ਮੰਥ ਓਲਡ ਦਿਖਾਉਣੇ ਹੈ, ਪਲੱਸ ਜੇ ਤੁਹਾਡਾ 2 ਸਾਲ ਦਾ ਕੋਰਸ ਹੈ ਜਾਂ 3 ਸਾਲ ਦੀ ਬੈਚੁਲਰ ਜਾਂ 2 ਸਾਲ ਦੀ ਮਾਸਟਰਸ, ਜੋ ਵੀ ਕੋਰਸ ਹੈ ਉਹਦਾ ਜਿਹੜਾ ਅਗਲੇ ਕੋਰਸ ਦੀ ਫੀਸ ਹੈ, ਜਾਂ ਤਾਂ ਤੁਸੀਂ ਇਨਕਮ ਦੇ ਰੂਪ 'ਚ ਦਿਖਾਓਗੇ ਕਿ ਤੁਹਾਡੀ ਇਨਕਮ ਜ਼ਿਆਦਾ ਹੈ, ਜਾਂ ਤੁਸੀਂ ਉਹਦਾ ਜਿਹੜਾ ਬੈਲੈਂਸ ਜਿਹੜਾ ਬੈਂਕ 'ਚ ਦਿਖਾਓਗੇ। ਜੇ ਇਹ ਸਾਰਾ ਕੁਛ ਹੈ ਤਾਂ ਨਿਊਜ਼ੀਲੈਂਡ ਦਾ ਵੀਜ਼ਾ ਇਸ ਟਾਈਮ ਬਹੁਤ ਸੌਖਾ ਹੋ ਗਿਆ ਹੈ। ਇੱਕ ਚੀਜ਼ ਇਹ ਵੀ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਆਇਲਸ ਰਿਕੁਆਇਰਮੈਂਟ ਇੰਨੀ ਸਟ੍ਰਿਕਟ ਨਹੀਂ ਹੈ ਜਿਹੜੀ ਆਸਟ੍ਰੇਲੀਆ ਵਿੱਚ ਆਉਂਦੀ ਹੈ। ਤੁਸੀਂ 6 ਬੈਂਡ ਓਵਰਆਲ ਨਾਲ ਵੀ ਫਾਈਲ ਲਗਾ ਸਕਦੇ ਹੋ, ਤੁਸੀਂ 5.5 ਬੈਂਡ ਨਾਲ ਵੀ ਲਗਾ ਸਕਦੇ ਹੋ, ਔਰ ਮਾਸਟਰਸ ਵਾਸਤੇ 6.5 ਜਾਂ 6 ਜੋ ਇੰਸਟੀਚਿਊਟ ਦੀ ਰਿਕੁਆਇਰਮੈਂਟ ਹੋਏਗੀ ਉਹਦੇ ਨਾਲ ਤੁਸੀਂ ਫਾਈਲ ਲਗਾ ਸਕਦੇ ਹੋ। ਪਰਸੈਂਟੇਜ ਵੀ ਇੰਨੀ ਨਹੀਂ ਸਟ੍ਰਿਕਟ ਨਹੀਂ ਹੈ ਕਿ ਮੇਜ਼ਰ 4 'ਚ ਅਸੀਂ 65 ਲਵਾਂਗੇ ਜਾਂ 60 ਲਵਾਂਗੇ, ਇਹਦੇ ਵਿੱਚ ਓਵਰਆਲ 60% ਵੀ ਹੋਏ 55 ਵੀ ਹੋਏ ਫਿਰ ਵੀ ਤੁਹਾਡਾ ਵੀਜ਼ਾ ਲੱਗ ਜਾਂਦਾ ਹੈ। ਕਿਉਂਕਿ ਤੁਸੀਂ ਇਹ ਦੇਖੋ, ਫੀਸ ਵੀ ਵੀਜ਼ਾ ਦੇ ਬਾਅਦ ਦੇਣੀ ਹੈ, ਪਰਸੈਂਟੇਜ ਆਇਲਟਸ ਦਾ ਵੀ ਇੰਨਾ ਕੋਈ ਸਟ੍ਰੈਸ ਨਹੀਂ ਹੈ,
ਇਸ ਕਰਕੇ ਬਹੁਤ ਸਾਰੀ ਚੀਜ਼ਾਂ 'ਚ ਨਿਊਜ਼ੀਲੈਂਡ ਦੀ ਜਿਹੜੀ ਪੜ੍ਹਾਈ ਹੈ ਉਹ ਸਟੂਡੈਂਟ ਨੂੰ ਬਹੁਤ ਲੁਭਾਵਨੀ ਲੱਗਦੀ ਹੈ। ਹੁਣ ਤੁਸੀਂ ਦੇਖੋ ਇੱਥੇ ਜਿਹੜਾ PR ਸਿਸਟਮ ਆ ਉਹ ਵੀ ਪੁਆਇੰਟ ਬੇਸ ਹੈ, ਤੁਹਾਡੀ ਪੜ੍ਹਾਈ ਦੇ ਪੁਆਇੰਟ ਬਣ ਜਾਂਦੇ ਆ। ਤੁਹਾਨੂੰ ਜਿਹੜਾ ਪੋਸਟ ਸਟੱਡੀ ਵਰਕ ਪਰਮਿਟ ਮਿਲਿਆ ਉਹਦੇ ਵਿੱਚ ਤੁਹਾਡੇ ਪੁਆਇੰਟ ਬਣ ਜਾਂਦੇ ਔਰ ਤੁਸੀਂ ਉਹਦੇ ਵਿੱਚ ਪਰਮਾਨੈਂਟ ਰੈਜ਼ੀਡੈਂਸੀ ਵਾਸਤੇ ਅਪਲਾਈ ਕਰ ਸਕਦੇ ਹੋ। ਇਹ ਕੁਛ ਇੰਨੀ ਕੁ ਜਿਹੜੀ ਗੱਲਾਂ ਲੁਭਾਵਨੀ ਕਹਿ ਲਓ ਜਾਂ ਸੌਖੀ ਕਹਿ ਲਓ ਕਿ ਇੱਕ ਸਟੂਡੈਂਟ ਨੂੰ ਅਟਰੈਕਟ ਕਰਦੀਆਂ ਜਿਹਦੇ ਵਿੱਚ ਕੋਈ ਮਨੀ ਲੋਸ ਨਹੀਂ ਹੈ। ਬਹੁਤ ਸਾਰੇ ਸਟੂਡੈਂਟਸ ਦਾ ਇਹ ਹੁੰਦਾ ਕਿ ਸਾਡੇ ਪੇਰੈਂਟਸ ਦਾ ਨੁਕਸਾਨ ਨਾ ਹੋਏ, ਅਤੇ ਇਹ ਇੱਕ ਇਹੋ ਜਿਹੀ ਕੰਟਰੀ ਹੈ ਜਿਹੜੀ ਪਹਿਲੇ ਤੁਹਾਡੇ ਤੋਂ ਕੁਛ ਵੀ ਨਹੀਂ ਲੈਂਦੀ ਆ। ਨੈਕਸਟ ਇਹਦੇ ਵਿੱਚ ਜਿਹੜੇ ਕੋਰਸਿਸ ਹੈ ਉਹਦੇ ਵਿੱਚ ਜਿਹੜੇ ਸਟੂਡੈਂਟਸ ਹੈ ਜੇ ਦੇਖਣ ਕਿ ਗ੍ਰੀਨ ਲਿਸਟ ਦੇ ਜਿਹੜੇ ਕੋਰਸਿਸ ਹੈ ਉਹ ਬਹੁਤ ਅੱਛੇ ਹੈ। ਗ੍ਰੀਨ ਲਿਸਟ 'ਚ ਬਹੁਤ ਸਾਰੇ ਕੋਰਸਿਸ ਆਉਣਗੇ, ਕੁਛ ਹੈਲਥ ਦੇ ਕੋਰਸਿਸ ਆਉਣਗੇ, ਕੁਛ ਇੰਜੀਨੀਅਰਿੰਗ ਦੇ ਆਉਣਗੇ, ਕੁਛ IT ਦੇ ਆਉਣਗੇ, ਡਿਫਰੈਂਟ ਕੋਰਸਿਸ ਹੈ, ਠੀਕ ਹੈ। ਲੇਕਿਨ ਜੇ ਤੁਸੀਂ ਟਰੈਵਲ ਟੂਰਿਜ਼ਮ 'ਚ ਜਾਂਦੇ ਹੋ ਸਕਦਾ ਉਹ ਗ੍ਰੀਨ ਲਿਸਟ ਨਾ ਹੋਏ, ਪਰ ਉਹਦੀ ਜੋਬ ਸਭ ਤੋਂ ਜ਼ਿਆਦਾ ਅਵੇਲੇਬਲ ਹੈ। ਜੇ ਤੁਹਾਡੀ ਜੋਬ ਲੱਗਦੀ ਹੈ ਤਾਂ ਤੁਹਾਨੂੰ ਗ੍ਰੀਨ ਲਿਸਟ ਦੇ ਕੋਰਸ ਦੀ ਕੋਈ ਲੋੜ ਨਹੀਂ ਹੈ। ਕੁਛ ਇਹੋ ਜਿਹੇ ਕੋਰਸ ਹੈ ਜਿਹੜੇ ਹੋ ਸਕਦਾ ਗ੍ਰੀਨ ਲਿਸਟ ਨਾ ਹੋਣ, ਬਹੁਤ ਸਾਰੇ ਇੱਦਾਂ ਦੇ ਕੋਰਸਿਸ ਹੈ, ਬਟ ਉਹਨਾਂ ਦੀ ਜਿਹਨੂੰ ਕਹਿੰਦੇ ਮਾਰਕੀਟ ਡਿਮਾਂਡ ਜੋਬ ਦੀ ਬਹੁਤ ਜ਼ਿਆਦਾ ਹੈ। ਇਹੋ ਜਿਹੇ ਸਟੂਡੈਂਟ ਨੂੰ ਪੜ੍ਹਾਈ ਖਤਮ ਹੁੰਦੇ ਹੀ ਜੋਬ ਮਿਲ ਜਾਂਦੀ ਹੈ। ਜੇ ਜੋਬ ਮਿਲ ਜਾਂਦੀ ਹੈ ਤਾਂ ਤੁਹਾਨੂੰ ਫਿਰ ਕੋਈ ਗ੍ਰੀਨ ਲਿਸਟ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਉਹਦੇ ਜੋਬ ਆਫਰ ਲੈਟਰ ਦੇ ਨਾਲ ਪੁਆਇੰਟ ਬਣ ਜਾਂਦੇ ਆ, ਤੁਸੀਂ ਪਰਮਾਨੈਂਟ ਰੈਜ਼ੀਡੈਂਸੀ ਪਾ ਸਕਦੇ ਹੋ। ਔਰ ਜਿਹੜਾ ਸਟੂਡੈਂਟ ਨਿਊਜ਼ੀਲੈਂਡ ਦੀ PR ਜਿਹਦੇ ਕੋਲ ਹੈ ਉਹਦੇ ਵਾਸਤੇ ਆਸਟ੍ਰੇਲੀਆ ਦੇ ਸਾਰੇ ਗੇਟ ਖੁੱਲ੍ਹੇ ਆ, ਉਹ ਚਾਹੇ ਕੰਮ ਦਾ ਹੋਏ ਚਾਹੇ ਅੱਗੇ PR ਦਾ ਹੋਏ, ਹਰ ਕਿਸਮ ਨਾਲ ਆਸਟ੍ਰੇਲੀਆ ਖੁੱਲ੍ਹਾ ਹੈ। ਕਿਉਂਕਿ ਆਸਟ੍ਰੇਲੀਆ ਔਰ ਨਿਊਜ਼ੀਲੈਂਡ ਬਹੁਤ ਕਲੋਜ਼ਲੀ ਕੰਮ ਕਰਦੇ ਆ, ਆਪਣੇ ਆਪ ਨੂੰ ਕੀਵੀ ਦੇ ਕੈਂਗਰੂ ਬ੍ਰਦਰਸ ਕਹਿੰਦੇ ਆ, ਅਤੇ ਉਹਨਾਂ ਦੇ ਵਿੱਚ ਕੋਈ ਆਪਸ 'ਚ ਮਤਭੇਦ ਨਹੀਂ ਹੈ। ਇਸ ਕਰਕੇ ਜਿਹੜਾ ਨਿਊਜ਼ੀਲੈਂਡ ਦਾ PR ਹੈ ਉਹ ਅਕਸਰ ਅਸੀਂ ਦੇਖਿਆ ਕਿ ਉਹ ਬਾਅਦ 'ਚ ਆਸਟ੍ਰੇਲੀਆ ਸ਼ਿਫਟ ਹੋ ਜਾਂਦਾ। ਹੁਣ ਆਸਟ੍ਰੇਲੀਆ ਦੇ ਵਿੱਚ ਜਿਹੜੀ PR ਹੈ ਸੈਟਲਮੈਂਟ ਉਹ ਕੁਛ ਲੰਬਾ ਟਾਈਮ ਲੱਗ ਜਾਂਦਾ, ਔਰ ਜਿਹੜਾ ਬੱਚਾ ਨਿਊਜ਼ੀਲੈਂਡ ਜਾਂਦਾ ਉਹਦੀ ਬਹੁਤ ਛੋਟੇ ਟਾਈਮ 'ਚ ਹੋ ਜਾਂਦੀ ਹੈ। ਤਾਂ ਇੱਕ ਇਹ ਵੀ ਪਲੱਸ ਪੁਆਇੰਟ ਮਿਲਦਾ ਕਿ ਤੁਸੀਂ ਛੋਟੇ ਟਾਈਮ 'ਚ ਸੈਟਲਮੈਂਟ ਲੈ ਕੇ ਜਾਂ ਤੁਸੀਂ ਅੱਗੇ ਕੈਰੀਅਰ ਬਣਾਉਣਾ ਆਸਟ੍ਰੇਲੀਆ ਸ਼ਿਫਟ ਹੋਣਾ ਉਹ ਵੀ ਕਰ ਸਕਦੇ ਹੋ। ਅਦਰਵਾਈਜ਼ ਨਿਊਜ਼ੀਲੈਂਡ ਤਾਂ ਇੱਕ ਇੰਨਾ ਸੋਹਣਾ ਕੰਟਰੀ ਹੈ ਜਿੱਥੇ ਕਿ ਤੁਸੀਂ ਮੇਰੇ ਖਿਆਲ ਰਹਿਣ ਦੇ ਬਾਅਦ ਤੁਹਾਨੂੰ ਲੱਗੇਗਾ ਕਿ ਧਰਤੀ ਦੇ ਸਵਰਗ 'ਤੇ ਆ ਗਏ। ਸਵਿਟਜ਼ਰਲੈਂਡ ਦੇ ਬਾਅਦ ਨਿਊਜ਼ੀਲੈਂਡ ਹੀ ਇੱਕ ਇਹੋ ਜਿਹਾ ਕੰਟਰੀ ਹੈ, ਕਿਉਂਕਿ ਆਲਮੋਸਟ ਮੈਂ ਵੀ ਪੂਰਾ ਵਰਲਡ ਘੁੰਮ ਲਿਆ ਐਂਡ ਇੰਨਾ ਸੋਹਣਾ ਕੰਟਰੀ ਹੈ, ਯੂ ਵਾਂਟ ਟੂ ਲਿਵ ਦੇਅਰ ਇਨ ਯੋਰ ਲਾਈਫ। ਜੀ ਬਿਲਕੁਲ। ਜਿਹੜੇ ਸਟੂਡੈਂਟਸ ਦਾ ਕਿਸੇ ਵੀ ਕਾਰਨ ਕਰਕੇ ਆਸਟ੍ਰੇਲੀਆ ਵੀ ਰਿਫਿਊਜ਼ਲ ਲੱਗ ਚੁੱਕੀ ਹੈ ਸਟੱਡੀ ਵੀਜ਼ਾ 'ਤੇ, ਉਹ ਵੀ ਉਹਨਾਂ ਲਈ ਵੀ ਅਸੀਂ ਜ਼ਰੂਰ ਕਹਿ ਸਕਦੇ ਹਾਂ ਨਿਊਜ਼ੀਲੈਂਡ ਸਟੱਡੀ ਵੀਜ਼ਾ ਲਈ ਅਪਲਾਈ ਕਰਨਾ ਇੱਕ ਚੰਗੀ ਆਪਸ਼ਨ ਰਹਿ ਸਕਦੀ ਹੈ। ਜਿਵੇਂ ਕਿ ਮੈਮ ਨੇ ਦੱਸਿਆ ਕਿ ਅਗਰ ਤੁਹਾਨੂੰ ਨਿਊਜ਼ੀਲੈਂਡ ਦੀ PR ਮਿਲਦੀ ਹੈ ਤਾਂ ਤੁਸੀਂ ਬੜੀ ਆਸਾਨੀ ਦੇ ਨਾਲ ਆਸਟ੍ਰੇਲੀਆ ਵੀ ਮੂਵ ਹੋ ਸਕਦੇ ਹੋ। ਸੋ ਉਹਨਾਂ ਸਟੂਡੈਂਟਸ ਲਈ ਵੀ ਇੱਕ ਚੰਗੀ ਆਪਸ਼ਨ ਜੋ ਰਿਫਿਊਜ਼ਲ ਫੇਸ ਕਰ ਚੁੱਕੇ ਨੇ ਆਸਟ੍ਰੇਲੀਆ ਸਟੱਡੀ ਵੀਜ਼ਾ ਦੇ ਵਿੱਚ। ਸੋ ਬਹੁਤ ਬਹੁਤ ਥੈਂਕਸ ਮੈਮ, ਮੈਂ ਪੂਰੀ ਇਨਫੋਰਮੇਸ਼ਨ ਨਿਊਜ਼ੀਲੈਂਡ ਸਟੱਡੀ ਵੀਜ਼ਾ ਨੂੰ ਲੈ ਕੇ ਤੁਸੀਂ ਸਟੂਡੈਂਟਸ ਨਾਲ ਸ਼ੇਅਰ ਕੀਤੀ ਇਸ ਵੀਡੀਓ ਜ਼ਰੀਏ। ਬਹੁਤ ਸਾਰੇ ਸਵਾਲ ਅਕਸਰ ਨਿਊਜ਼ੀਲੈਂਡ ਸਟੱਡੀ ਵੀਜ਼ਾ ਨੂੰ ਲੈ ਕੇ ਵੀ ਸਟੂਡੈਂਟਸ ਸਾਡੇ ਕੋਲ ਰਹਿੰਦੇ ਹੀ ਨੇ। ਆਈ ਹੋਪ ਕਿ ਅੱਜ ਕਈ ਸਵਾਲਾਂ ਦੇ ਜਵਾਬ ਸਟੂਡੈਂਟ ਨੂੰ ਜ਼ਰੂਰ ਮਿਲ ਗਏ ਨੇ। ਫਿਰ ਵੀ ਕੋਈ ਸਵਾਲ ਹੈ, ਕੋਈ ਵੀ ਡਾਊਟ ਹੈ, ਟਾਈਮਲੀ ਉਸਦਾ ਹੱਲ ਜ਼ਰੂਰ ਲਓ, ਉਸ ਸਵਾਲ ਦਾ ਜਵਾਬ ਜ਼ਰੂਰ ਲਓ। ਲਗਾਤਾਰ ਨੰਬਰ ਡਿਸਪਲੇ ਹੈ ਸਕਰੀਨ ਦੇ ਉੱਪਰ, ਇਸ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਲਓ। ਬਹੁਤ ਚੰਗਾ ਹੋਏਗਾ ਜੇਕਰ ਤੁਸੀਂ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਚੰਡੀਗੜ੍ਹ ਵਿੱਚ ਵਿਜ਼ਿਟ ਕਰਦੇ ਹੋ ਅਤੇ ਉੱਥੇ ਆਪਣੇ ਨਾਲ ਡਾਕੂਮੈਂਟਸ ਲੈ ਕੇ ਆਉਂਦੇ ਹੋ ਤਾਂ ਕਿ ਅਸੈਸਮੈਂਟ ਕੀਤੀ ਜਾ ਸਕੇ ਅਤੇ ਤੁਹਾਨੂੰ ਚੰਗੀ ਆਪਸ਼ਨ, ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗਲੀ ਸਹੀ ਆਪਸ਼ਨਸ ਤੁਹਾਨੂੰ ਦੱਸੀਆਂ
ਜਾਣ ਤੇ ਉਸ ਅਕੋਰਡਿੰਗਲੀ ਅਪਲਾਈ ਕਰੋ ਤੇ ਆਪਣਾ ਤੁਸੀਂ ਵੀਜ਼ਾ ਹਾਸਲ ਕਰੋ। ਆਪਣੇ ਸਵਾਲ ਤੁਸੀਂ ਕਮੈਂਟ ਸੈਕਸ਼ਨ ਵਿੱਚ ਵੀ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਤੇ ਅੱਗੋਂ ਵੀ ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਫਿਲਹਾਲ ਹੀ ਦਿਓ ਜੀ ਇਜਾਜ਼ਤ। ਥੈਂਕ ਯੂ ਸੋ ਮੱਚ। ਥੈਂਕ ਯੂ।